कृष्ण भाई कैसे वाह, सारा पूरी लगा ही दे। वो सारी भरजाई, वो भरजाई का की हाल है? वो तिलम दा वो वाह भाई वाह, जिन्हों दो बार लड़ पे तू आंदा मैं जाना लैन, तो मैं जाना लैन। आज तो बड़ी खुशी हुई है कि चरहत्तर चरहत्तर साल हो गए ने, तो जे इतने कट्ठे होंगे तो फिर फिर दुआ रख के चोरी करनी करनी सी। ते की में मोया जी शराब पी की मोया पिया जी। तू पीना की छड़ी है ये तो खुराक हुई ना है, लाली का दादू। अच्छा बूटिया सिक छू ते अंबू वो दोवे प्यो सन विरसे दे पुत्तर। अच्छा, ते जैसे खेलियां ते हुण दे रहे ना, इत्थे उन्हें दा कमाल सी। अच्छा, इत्थे कमाल ते चन्नी मैनू आंदा चल उस गन्ने लियाईए। अच्छा, अरे दोवे वो खड़ो गया बाल लग के तो मैं बढ़ने लग पाया। वो जो किचू से ना वो बार दे अगे आ कर गली दे कहड़ा कहड़ा उस साढ़े एडे सज्जन है, मैं कमाल चुक लिया है उस अगे लग लिया है, असं वो कोलो लग के घट तो रहे हूँ। उस तो मैनू आता कुछ नहीं, वो तो डरदा, वो पांच चार डंग लगे फिर वो मेरे गल पिया तो मारियो तू है किचू ने बाबे चाली। ਅੱਜ 74 ਸਾਲਾਂ ਮਗਰੋਂ ਤੁਸੀਂ ਆਪਣੇ ਯਾਰ ਨਾਲ ਗੱਲਬਾਤ ਕਰਨ ਲੱਗੇ ਹੋ ਜੀ, ਸਮਝਾਉਣ ਲੋ ਦੇ ਉਹਨੂੰ। ਆਹੋ ਹਾਂ ਬਾਪੂ ਜੀ, ਜਦੋਂ ਆਪਾਂ ਤੁਹਾਨੂੰ ਤੁਹਾਡੇ ਯਾਰ ਦੀ ਵੀਡੀਓ ਵਿਖਾਈ ਹੈ, ਤੁਹਾਨੂੰ ਸਿਆਣੇ ਆਪਣੇ ਯਾਰ ਦੀ ਅਤੇ ਤੁਸੀਂ ਵੀਡੀਓ ਵੇਖੀ ਅਤੇ ਜਿਹੜੀਆਂ ਗੱਲਾਂ ਉਹਨਾਂ ਕੀਤੀਆਂ ਨੇ ਸਾਰੀਆਂ ਠੀਕ ਨੇ, ਸੱਚ ਨੇ? ਬਿਲਕੁਲ ਸੱਚ। ਅਤੇ ਤੁਹਾਡੇ ਯਾਰ ਦਾ ਨਾਮ ਕੀ ਸੀ ਬਾਪੂ? ਕੁਛ ਨਹੀਂ, ਅਸੀਂ ਨਿਚੋਂ ਨਿਚੋਂ ਆਦੇ। ਅਤੇ ਕਿਹਦਾ ਪੁੱਤਰ ਸੀ? ਪੀਰਾਂ ਦਾ। ਪੀਰਾਂ ਪੁੱਤਰ ਸੀ? ਪੀਰਾਂ ਪੀਰਾਂ ਦਿੱਤਾ। ਪੀਰਾਂ ਦਿੱਤਾ, ਠੀਕ ਹੈ ਜੀ। ਮੇਰੇ ਪਿਓ ਨੂੰ ਅਸੀਂ ਚਾਚਾ ਹੁੰਦੇ ਸੀ, ਚਾਚਾ ਹੁੰਦੇ ਸਨ। ਠੀਕ ਹੈ ਜੀ। ਸੁਣੋ ਬਜ਼ੁਰਗੋ, ਕੀ ਹਾਲ ਹੈ? ਠੀਕ ਹੋ? ਠੀਕ ਹੈ ਜੀ, ਠੀਕ। ਹਾਂ, ਤੇ ਮੈਂ ਤੁਹਾਡੇ ਯਾਰ ਦੇ ਨਾਲ ਨਾ ਅੱਜ 74 ਵਰਿਆਂ ਮਗਰੋਂ ਤੁਹਾਡੀ ਗੱਲਬਾਤ ਕਰਵਾਉਣ ਲੱਗਾ ਵਾਂ। ਠੀਕ ਹੈ। ਇਸ ਵੇਲੇ ਮੇਰੇ ਮੇਰੇ ਸਾਹਮਣੇ ਬੈਠੇ ਨੇ ਬਿਲਕੁਲ, ਤੇ ਹੋਰ ਉਡੀਕੋ ਦੇ ਕੇ ਦੇ ਦਿਆਂ ਉਹਨਾਂ ਨੂੰ, ਇੰਤਜ਼ਾਰ ਕਰਨ ਡੇ ਹੋ? ਇਹ ਚਲੋ ਐ ਲੋ, ਇਹ ਚੰਗੇ ਨੇ। ਹਾਂਜੀ, ਚਲੋ ਕਰੋ ਗੱਲਬਾਤ, ਕਰੋ ਗੱਲ। ਚੰਨਨ ਸੁਣਾ, ਕੀ ਹਾਲ ਏ? ਠੀਕ ਹੈ, ਠੀਕ ਹੈ। ਵਾਹ ਜੀ ਵਾਹ, ਹੈਂ ਬੜੇ ਵੱਡੇ ਕਰਮ ਹੋਏ, ਬੜੇ ਵੱਡੇ ਕਰਮ ਹੋਏ ਨੇ ਤੂੰ ਮੇਰੇ। ਹੋਰ ਸੁਣਾ ਫਿਰ, ਸਾਰੇ ਜੀ ਰਾਜੀ ਨੇ? ਬੜੀ ਖੈਰ ਹੈ, ਪਰਮਾਤਮਾ ਦੀ ਬੜੀ ਖੈਰ ਹੈ। ਆਸ਼ੇ ਦਾ ਕੀ ਹਾਲ ਜੀ? ਆਸ਼ੇ ਦਾ ਆਸ਼ਾ ਗੁਜ਼ਰ ਗਿਆ ਹੈ। ਗੁਜ਼ਰ ਗਿਆ ਹੈ ਤੇ ਕਿਹੜਾ ਕਿਹੜਾ ਹੁਣ ਤੁਸੀਂ ਉਹਨਾਂ ਚੋਂ? ਉਹਨਾਂ ਚੋਂ ਮੈਂ ਆ, ਮੇਰਾ ਪਰਿਵਾਰ ਹੈ, ਪੰਜ ਪੁੱਤਰ ਨੇ ਮੇਰੇ। ਹੈਲਾ ਵੱਡਾ ਗੁਰਨਾਮ, ਛੋਟਾ ਸੁਨਾਮ, ਹੈਲਾ ਉਹ ਛੋਟਾ ਛੋਟੇ ਛੋਟਾ ਸਵਾਲ, ਉਹ ਛੋਟਾ ਜਵਾਲ, ਅੱਲਾ ਰੰਗ ਲਾਇਆ ਫਿਰ ਹੈ। ਬੜਾ ਬੜਾ ਰੰਗ ਲਾਇਆ, ਕੱਟੂ ਨਹੀਂ ਮਿਲਦਾ ਹੋਰ। ਮੇਲ ਹੁਣ ਕਿੱਥੇ ਹੋਵੇ? ਕਹਿੰਦੀ ਆ ਹੀ ਜਾ ਹਾਂ ਪਰਮਟ ਕਰਾ ਕੇ ਹੈਂ। ਦੂਜਾ ਫੌਜੂ ਦਾ ਕੀ ਹਾਲ ਹੈ? ਬਾਬੇ ਵਿਸਾਖੇ ਦਾ ਕੀ ਹਾਲ ਹੀ ਹੈ?
ਸਾਰੇ ਉਜਾ ਵੀ ਹਾਂ ਮਾਨ ਸਿੰਘ ਵੀ ਹੈਰਾ ਮੋਹ ਸਿੰਘ ਵੀ ਹਾਂ ਉਹ ਗੁਜ਼ਰ ਗਏ ਨੇ ਹਾਂ ਹਾਂ ਕੇਰ ਸਿੰਘ ਵੀ ਹਾਂ ਕੇਰੂ ਵੀ ਹਾਂ ਕੇਰ ਸਿੰਘ ਵੀ ਵਾਹ ਸਾਰਾ ਪੂਰੀ ਲਗਾ ਹੀ ਦੇ ਹਾਂ ਹਾਂ ਉਹ ਸਾਡੀ ਭਰਜਾਈ ਉਹ ਭਰਜਾਈ ਦਾ ਕੀ ਹਾਲ ਹੈ ਉਹ ਟਿਲਮ ਦਾ बड़ी खुशी हुई है मेरी माँ का ना सैना माँ का ना सैना थी जिन्हों चाची आंदा थे प्यो देना पीरा ते बड़े ताए देना गुलाम हैं ताए देना गुलाम सी हाँ और क्या होने वाली गल बात कोई करो लड़के माल चार दिन लड़के पते किस गए गन्ने भन्ने सन हाँ जी पते जो गन्ने भन्ने से किचू क्या दे फिर उस मैनू मारिया सी जो जो चाचे से गल प्यार ही पीरे तो उदो तू उन्हू फिर किचू मारिया सी हैं अपने सने और सारी खैर बस बड़ी खैर है चलो शुक्र है अल्लाह का शुक्र है वाह बड़ी खुशी हुई है हाँ बड़ी खुशी हुई है इन्हें चिर पिछु गल हुई हाँ हाँ सारा पिंड अपना सारा पिंड अपने साल की सरपंच चौधरी अच्छा चौधरी रहे पंजी साल है उधर उधर जाके हाँ जी हाँ चलो शुक्र है अल्लाह का फिर ठीक है मैं उदे ना अगे अगली बेरी आख्या उन्हें जो मैं कोई पता करा जी उन्हें कोई जी है कि नहीं क्या चेहरा पता नहीं मैं किया ने चैन चैन सिंह के पोतरे ठीक ठाक ने तो उन्होंने मैं पूछा जी मैं क्या थोड़ा ना लिया जी उन्होंने भी पता नहीं मैं दो तो आता जी पता करके दसागा हाँ अज तो बड़ी खुशी हुई है कि बिल्कुल बिल्कुल चरहत्तर चरहत्तर साल हो गए ने जे तुसी इत्थे कट्ठे हुंदे तो फिर केड़ी खुशी कर जे इत्थे कट्ठे हुंदे तो फिर फिर भी चंगा सी फिर की करना सी फिर दुआ रल के चोरी करनी करनी सी और संते दी ते कोई नहीं सी ना औलाद चाचे तेरे दी हैं किशन जरा सी ताया चाचा वो इको केरू सी है हजारे आसू सी निके नूपी सी है ठीक है बाबे बूर सिंह चारी चारी जवान भगवान हैं ते कपूरा चाठरी कपूरा चाठरी हैं मर गए ने सारे
ਚੰਗਾ ਕੀ ਜੇ ਸਾਰਿਆਂ ਨੂੰ ਲੈ ਜੇ ਵਾਹ ਵਾਹ ਕਪੂਰੇ ਚਾਚੀ ਦੀ ਕੋਈ ਗੱਲ ਸੁਣਾ ਕਪੂਰੇ ਦੀ ਸ਼ਰਾਬ ਪੀਂਦਾ ਨਹੀਂ ਮਰ ਗਿਆ ਹੈ ਕਿਵੇਂ ਮਰਿਆ ਤੇ ਕਿਵੇਂ ਮੋਇਆ ਜੀ ਸ਼ਰਾਬ ਪੀ ਕੇ ਮੋਇਆ ਪਿਆ ਸੀ ਇੱਥੇ ਉਹ ਪਤਾ ਹੀ ਨਾ ਉਦੋਂ ਤੂੰ ਪੀਣਾ ਕਿ ਛੱਡ ਗਿਆ ਤੂੰ ਪੀਣਾ ਕਿ ਛੱਡ ਗਿਆ ਹੈ ਤੂੰ ਪੀਣਾ ਕਿ ਛੱਡ ਗਿਆ ਹੈ ਇਹ ਤਾਂ ਖੁਰਾਕ ਹੋਈ ਨਾ ਹੈ ਲਾਲੀ ਦਾ ਦਾਦੂ ਅੱਛਾ ਇਹ ਤਾਂ ਤੁਹਾਡੀ ਖੁਰਾਕ ਹੋਈ ਨਾ ਉਹ ਪਤਾ ਹੀ ਨਾ ਕਪੂਰਾ ਸ਼ਰਾਬ ਪੀ ਕੇ ਤਾਂ ਸਾਡੇ ਕਿਲੇ ਆ ਲੱਗਾ ਸੀ ਭੰਨਣ ਬੰਨਿਓ ਅਤੇ ਬਾਬਾ ਗੁਲਾਮ ਪਿਆ ਜੋ ਉਸਨੂੰ ਦੋ ਹੂਰੇ ਮਾਰੇ ਉਹਦੇ ਦੰਦ ਨਿਕਲ ਗਏ ਅਤੇ ਭਗਵਾਨ ਨੂੰ ਵੀ ਸਾਡੇ ਗੱਲ ਪਿਓ ਦੇ ਪੈਂਦੇ ਫਿਰਨ ਦੰਦ ਗਾਮੇ ਭੰਨੇ ਨੇ ਅਤੇ ਗੱਲ ਪੀ ਰਹੇ ਦੇ ਪਈਏ ਆਪੇ ਪੀ ਰਹੇ ਦੇ ਚਿੜ ਕੇ ਅਤੇ ਆਪੇ ਸੰਸੇ ਦੀ ਅਤੇ ਅਸੀਂ ਲੜ ਪਵਾਂਗੇ ਹੈਂ ਆ ਜੋ ਜਾਲ ਸਿੰਘ ਭੁੱਲਰ ਵਾਲੇ ਵਾਲਾ ਆਇਆ ਅਤੇ ਉਹ ਫਿਰ ਝਿੜਕਿਆ ਚੰਗਾ ਉਸ ਭਗਵਾਨ ਨੂੰ ਆਖਿਆ ਹਾਂ ਭਗਵਾਨ ਨੂੰ ਆਖਣਗਾ ਤੂੰ ਅੱਜ ਮੈਨੂੰ ਲਿਖ ਦੇ ਦੋ ਉਂਗਲਾਂ ਕਾਗਜ਼ ਵੀ ਸਾਡਾ ਚਾਚਾ ਆਈ ਤੋਂ ਕੇ ਕਿਸੇ ਨੂੰ ਗਾਲ ਨਾ ਕੱਢੇਗਾ ਸ਼ਰਾਬ ਪੀ ਕੇ ਹੈਂ ਤਾਂ ਉਸ ਆਖਿਆ ਮੈਥੋਂ ਨਹੀਂ ਲਿਖੀਦਾ ਤਾਂ ਉਸ ਆਖਿਆ ਤੂੰ ਕਿਤੇ ਕਿਤੇ ਗਲ ਪਏਗਾ ਹੈਂ ਹੈ ਨਾ ਸਾਰੀਆਂ ਸੱਚੀਆਂ ਬਿਲਕੁਲ ਹੈਂ ਤੁਹਾਡੇ ਵਿਹੜੇ 'ਚ ਤੁਹਾਡੇ ਵਿਹੜੇ ਲੁਧਿਆਣੀਆਂ ਰਹਿੰਦੇ ਨੇ ਗਣੀ ਦੀ ਕਈ ਘਰ ਹੁਣ ਹੋ ਗਏ ਨੇ ਉਹ ਅਗਲੇ ਹੁਲੀਏ ਹੀ ਬਦਲ ਗਏ ਨੇ ਮਕਾਨਾਂ ਦੇ ਠੀਕ ਹੈ ਤੁਹਾਡਾ ਪੱਕਾ ਸੀ ਦੂਜੇ ਕੱਚੇ ਸਨ ਹਾਂ ਚਲੋ ਮੇਰੀ ਵੀਡੀਓ ਵੇਖੀ ਸਹੀ ਅੱਛਾ ਸੁਣਾਉਣ ਲਿਆ ਸਹੀ ਹਾਂ ਮੈਂ ਵੀ ਤੈਨੂੰ ਸੁਣਾਉਣ ਲਿਆ ਨਾ ਹੁਣ ਬੈਲ ਲੈ ਨਾ ਮੈਂ ਉਨੀ ਆ ਕੇ ਬਦਲ ਗਿਆ ਚਿਹਰਾ ਉਨੀ ਆ ਕਿ ਨਹੀਂ ਠੀਕ ਹੈ ਜੇ ਅੱਛਾ ਹੁਣ ਗੋਡੇ ਨਹੀਂ ਸਾਥ ਦਿੰਦੇ ਗੋਡੇ ਕਮਜ਼ੋਰੇ ਹੋ ਗਏ ਨੇ ਗੋਡੇ ਬਟਾਲ ਹਾਂ ਤਗੜਾ ਸੀ ਹਾਂ ਤਗੜਾ ਸੀ ਹਾਂ ਜਦੋਂ ਫਿਰ ਗਏ ਸੋ ਕੋਈ ਰਾਹ 'ਚ ਪਰੇਸ਼ਾਨੀ ਕੋਈ ਚੰਗੇ ਖਰੀ ਮੇਰੀ ਟੋਟਰ ਗਏ ਸੋ ਕਿਵੇਂ ਕਿਵੇਂ ਗਏ ਸੋ ਬਾਲ ਬੱਚਾ ਮੇਰੇ ਪੰਜ ਪੋਤਰੇ ਨੇ ਪੰਜ ਪੋਤਰੇ ਅਤੇ ਦੋ ਪੋਤਰੀਆਂ ਅਤੇ ਦੋ ਨੂੰਹਾਂ ਪੁੱਤਰ ਇੱਕ ਪੁੱਤਰ ਇੱਕ ਨੂੰਹਾਂ ਦੋ ਪੁੱਤਰ ਕਿੱਥੇ ਕੰਮ ਕਰਦਾ ਬਾਹਰ ਅਤੇ ਪੁੱਤਰ ਬਾਹਰ ਹੁੰਦਾ ਦੁਬਈ ਅਤੇ ਪੋਤਰੇ ਤੇਰਵੀਂ 'ਚ ਪੜ੍ਹਦੇ ਨੇ ਹਾਂ ਰੰਗ ਲੱਗੇ ਹੋਏ ਨੇ ਰੰਗ ਲੱਗੇ ਹੋਏ ਨੇ ਹਾਂ ਕੌਣ ਚੁਗਦੀਆਂ 'ਚ ਸਰਦਾਰਾ ਵੀ ਮਰ ਗਿਆ ਹੈ ਗਾਮਾ ਵੀ ਮਰ ਗਿਆ ਹੈ ਗਾਮੇ ਦਾ ਪੁੱਤਰ ਮਨਜੂਰ ਵੀ ਮਰ ਗਿਆ ਹੈ ਪੀਰਾ ਦਿੱਤਾ ਉਹ ਵੀ ਮਰ ਗਏ ਨੇ ਹਾਂ ਉਹਨਾਂ ਵਡੇਰਿਆਂ ਦੀ ਕੋਈ ਰਿਹਾ ਆ ਨਾ ਹਾਂ ਅੱਗੋਂ ਔਲਾਦ ਹੀ ਹੈ ਉਹਨਾਂ ਦੀ ਵੀ
मेरी घर जी 12-14 साल हो गए ना तुर गई है गां ते घर दियां जीआं ना बड़ा साथ होंदा है है ना फिर जो बगानियां टुकड़ा जो हो जाइए ना चलो अल्लाह खैर रखे ये जो गए थे वो किमें किमें गए थे किस हालात से गए थे खतरियां तो आड़ा की फिर वो बड़े सौखे गए थे अच्छा ऐठो किथे गए थे किथे हैं शेखपुर गड्डी चढ़ेगा शेखपुर अच्छा तोड़ फरोजपुर आना उसे अच्छा सुखी है अच्छा कोई तकलीफ नहीं सी चलो ते जान लग गया उधर भज के टुर गया मिल के भी नहीं सी गए पर जाते मिल ही चलिए समय ही ऐसा सी हाँ नाले कोई पता ही नहीं सी पर परस के नहीं आना इन्ने साल जो हो गए कभी याद भी किया सही रोज ही करते थे फिर मेल हो गए ना हाँ मेल हो गया फिर रब कराए ने कौन ने हाँ जी अच्छा छोटे चाचा जी ने तुझे छोटे चाचा जी अच्छा अच्छा चलो अल्लाह खैर रखे अल्लाह तंदुरुस्ती दे तुहानू सारिया नू है ना पोतरे पड़पोतरे या सारे खलोते ने कोल ठीक है चलो हां पड़पोतरा ही हां असली बाबा जी हां जी ये क्या पड़पोतरा दे बाबा जी हां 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 जी आप रोकराई परिवार तो सोखना परिवार तगड़ा है अपना कोई इधर रंग लगे पए ने चलो रंग अल्लाह का शुक्र है ठीक है हां चलो बाबा किथे गया है उन्हें बाबा चन्ना ना ओ कौन ही है देओ ने अच्छा देओ ने हां हां करो गल हां जी हां जी करो गल सुनाओ की हाल चाल है ठीक ठाक जी ठीक ठाक तू ही लाओ देखे ने पुत्र भी पोतरे भी पोतरे भी ठीक है जी ठीक है बड़ा दिल खुश होया है बड़ा दिल याद करते हैं बस हम तुम अच्छा फिर बेलो मिल पे है ना हां सवेर दा ठीक बिल्कुल बिल्कुल तुम्हारी मूवी आई थी ना पहला हां तो उधर मगर लगे हैं अभी अच्छा देखा बाबे नु देख रहे पूरा हां चलो याद करते रहे उधर हां पत्रकार नु ऐसी आके हम जरूर मिला एक बारी उन बाबे नु ठीक है ते तुसी जिदन दे गए हो मैं वो ढंग तो लेके याद करदा रहा मैं 75 साल हो गए ना याद कर रहे हैं साडे घर नाल ही सारा प्यार सी नवे खून वाली सारा प्यार से अच्छा चलो आ फिर चंगा ठीक है तो पिंड बखागे तुहानू लिया आवोगे जे तो बाबे हरी कोल जे कि दूर टुर गए ने किधरे मेरा ना है मोहम्मद बूटा बाप का ना है ममदीन दादे का ना है पीर मोहम्मद जिला अंसारी जिला
ਜਿਨ੍ਹਾਂ ਦਾ ਕੁੰਦਣਕਿਆਂ ਦੇ ਕੋਲ ਸੀ ਘਰ, ਕੁੰਦਣਕਿਆਂ ਦੇ ਖੱਤਰੀਆਂ ਦੇ ਨਾਲ ਸੀ ਸਾਡਾ ਘਰ ਕੁੰਦਣਕੇ ਬਹੁਰੇ। ਹਾਂ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਕੋਈ ਸਮਝਾਉਣਾ ਚਾਹੀਏ ਗੱਲ ਸਮਝਾਉਂਦੇ ਜੇ ਸਮਝਾਉਂਦੇ। ਹਾਂ ਇਹ ਦੋਵੇਂ ਰਹਿੰਦੇ ਜੇ ਬਸ ਇਸ ਪਿੰਡ 'ਚ, ਬਾਕੀ ਸਾਰੇ ਇਸ ਪਿੰਡ 'ਚ ਵੀ ਪੂਰੇ ਹੋ ਗਏ ਨੇ। ਨਹੀਂ ਕਰਤਾਰਪੁਰ ਲੱਤਾਂ ਲੁੱਤਾਂ ਦਾ ਸਾਰਿਆਂ ਨੂੰ ਪਿਆਇਆ ਗਈ ਉਹਨਾਂ ਨੂੰ। ਮੈਂ ਆਪਣੇ ਪੋਤਰੇ ਦਾ ਨੰਬਰ ਤੁਹਾਨੂੰ ਦਿੰਦਾ ਤੇ ਫਿਰ ਫੋਨ ਕਰਦੇ ਰਹੋ ਵਿਆਹ ਦੇ ਨਾ। ਬਾਬੂ ਪਿਆਰਾ ਸਿੰਘ ਇੱਥੇ ਮੁਬਾਰਕਾਬਾਦ, 2 ਸਾਲ ਆਉਣ ਕੇ ਬਾਅਦ ਸਾਲ ਡੇਢ ਪਿੱਛੋਂ ਪੂਰਾ ਹੋ ਗਿਆ ਜੀ। ਅਤੇ ਸਾਡੇ ਗੁਰਦਿਆਂ ਨੇ ਖੈਰੀ ਮੇਰੀ ਘੱਲਿਆ ਜੀ, ਇਹਦੇ ਬਾਅਦ ਮੱਝੀ ਨੂੰ ਪੱਠੇ ਮੈਂ ਪਾਉਂਦਾ ਸਾਂ ਅਤੇ ਇਹ ਇੱਕ ਮੱਝ ਚੋ ਕੇ ਉਹਨਾਂ ਨੂੰ ਦੇ ਆਉਣੀ, ਬਸ ਆਪਣਾ ਘਰ ਤੱਤਾ ਕਰਕੇ ਅਤੇ ਪੀਣਾ ਅਤੇ ਮੱਝ ਕਰ ਲਈ ਇੱਕ ਚੋਰਾ ਬਾਬੇ ਹਜ਼ਾਰੇ ਦੀ ਹੈਂ। ਹਾਂ ਅਤੇ ਮੈਂ ਫਿਰ ਵੱਡੇ ਦੱਸਿਆ, ਮੈਂ ਕਿਹਾ ਬਾਬਾ ਮੱਝ ਇੱਕ ਕੋਈ ਨਹੀਂ ਚੋਰ ਲੈ ਗਏ ਨੇ ਅਤੇ ਆਖਣਗਾ ਇਹਨਾਂ ਮੱਝੀ ਦਾ ਪਿਸ਼ਾਬ ਵੀ ਕੋਈ ਨਹੀਂ ਸੀ ਲੱਗਦਾ ਅਤੇ ਅੱਜ ਇਹਨਾਂ ਨੂੰ ਚੋਰਾਂ ਖੋਲ੍ਹਣਾ ਸੀ ਅਤੇ ਫਿਰ ਬਾਬੇ ਸੰਤੇ ਫੂ ਖਤਮ ਪਾਇਆ ਸੀ। ਪਰ ਸਾਨੂੰ ਇਹ ਦੱਸੋ ਵੀ ਮੱਝ ਕੱਢੀ ਕਿਸੇ ਹੈਂ। ਬਾਬਾ ਛੰਤਾ ਤੇ ਲੱਗਦਾ ਸੀ ਸਿਰਫ ਦੋਵੇਂ ਮੱਝੀ ਹੈਂ, ਉਹ ਸੋਚੇ ਖੋਲ੍ਹ ਲੈਣੀਆਂ ਕਰਨੀਆਂ ਅਤੇ ਸੂਟਾਂ ਬਾਹਰ ਲੈ ਜਾਣੀਆਂ ਕਰਨੀਆਂ, ਆਪ ਉੱਥੇ ਸੌਂ ਲੈਣਾ ਅਤੇ ਮੱਝੀ ਚੁੱਕਦੀਆਂ ਚੁੱਕਦੀਆਂ ਪਿੰਡ ਆ ਜਾਣਾ ਕਰਨਾ ਅਤੇ ਜਾਂ ਕੜਛੀ ਲੈ ਜਾਣੀਆਂ ਕਰਨੀਆਂ ਅਤੇ ਕੜਛੀਆਂ ਉਹਨਾਂ ਆ ਜਾਣਾ ਕਰਨਾ ਉਹਨਾਂ। ਬੜੇ ਕੰਮ ਵੇਖੇ ਨੇ ਉਦੋਂ ਹਾਂ। ਚਲੋ ਅੱਲਾ ਕਰੇ ਲਓ ਬਸ।